प्यारे दर्शकों, मेरा नाम अवतार संघा है। मैं सिंधी तो द पंजाब हेरल्ड न्यूज़ पेपर करता है। ये पेपर बायलिंगुअल पेपर है, जिद जो कुछ पेज अंग्रेजी के है तो बाकी सारा पेपर पंजाबी भाषा के विच है। तो मैं कल सरदार साहब रेस्टोरेंट तो ये सुनेहा गया सी कि मैं एक ऐसे चिंतक की इंटरव्यू करा जेडे कि पाकिस्तान तो आए हुए है और पाकिस्तान के मशहूर हिस्टोरियन है, इतिहासकार है, उन्होंने नाम शाहिद शब्बीर है। तो उन्होंने जिहड़ी स्पैशलाइजेशन हैगी इतिहास के सिख इतिहास बारे ज़्यादा आ, सिख घटनावां बारे ज़्यादा आ, खास करके सिख जिहड़े बारांदरियां जां किले जां अजायब घर जां बाग जां जिहड़ियां होर इंपोर्टेंट बिल्डिंग्स हैगियां, महत्वपूर्ण स्थान हैगे, उन्हां तों इहने विशेष काम कीता हैगा। तो शब्बीर साहब मेरे सामने मेरे को इस वेले मौजूद है, तो मैं थोड़ा भी सारा इंटरव्यू वेलकम करता हाँ। तो मैं शब्बीर साहब को भी स्वागत करना हाँ इस मुलाकात के। शब्बीर साहब जी थोड़ा स्वागत है जी। बहुत शुक्रिया जी। सब तो पहले तो मैं सिख सुप्रीम कौंसल का शुक्रिया अदा करा जिन्होंने मैं मेलबर्न हुई सिख अंपायर एग्जीबिशन मैं इनवाइट किया। फिर दूसरी जगह के उत्ते सिंह बरिंदर जी जिहड़े कि ओन करते हैं सरदार साहब रेस्टोरेंट नूं या पंजाबी ढाबे नूं, मैं उन्होंने शुक्र गुजार हाँ कि मैं उन्होंने सिडनी के इनवाइट किया और इतने आपां थोड़े नाल इस वेले बैठे हाँ पंजाब की हैरीटेज और पंजाब की खोज के बारे च थोड़े नाल गल करांगे। बहुत मेहरबानी जी। तो मैं हुण शाहिद साहब नूं सवालों का सिलसिला शुरू करांगा। कुछ सवाल है जिहड़े कि इंडियन हिस्ट्री नाल खास करके सिख इतिहास नाल संबंधित हैगे आ। उन्होंने पहला सवाल मैं उन्होंने पूछ रहा कि ये अपनी पिछोकड़ बारे दसन, अपनी बैकग्राउंड बारे दसन, तो अपनी बैकग्राउंड बारे दस। अज बेसिकली तो मेरी फैमिली सारी जी है वो नारोवाल तो दरबार साहब करतारपुर तो अगे कोई तकरीबन 8.5 किलोमीटर या 9 किलोमीटर के फासले पर मेरा नानका पिंड है। दादका पिंड मेरा सठियाला संखतरे के कोल पैंदा है और मेरे वाले साहब जिहड़े ने अपनी बेसिक एजुकेशन पूरी करन तो बाद लाहौर शिफ्ट हो गए सी। उन्होंने पाकिस्तान आर्मी ज्वाइन की थी, फिर उस तो बाद पाकिस्तान रेलवे दे सन। मैं उत्थे ही अपनी मैट्रिक इंटरमीडिएट जिहड़ी है उत्थे पूरी की थी और उस तो बाद मैं एज ए गार्डन एक्सपर्ट डिप्लोमा वगैरह किया और फिर अपनी मैं फर्दर जॉब जिहड़ी सी मैनूं इस्लामाबाद विच मिली। मैं गवर्नमेंट सर्विस नूं लैके मैं इस्लामाबाद पहुँच गया। हूँ फिलहाल 16 साल तो मैं इस्लामाबाद दे एज ए गार्डन एक्सपर्ट हाँ। लास्ट ईयर ही मैं मास्टर हिस्ट्री किया है और मास्टर हिस्ट्री दे मैनू जिहड़ी चीज़ पसंद सी वो सी खोज। तो खोज भी जिहड़ी सी वो मेरी अपनी पंजाबी धरती की है। बस ए मैं कहूँगा और इस तरह मेरा सफर शुरू होगा। तो जिहड़ी तुहाडी खोज है वो किसी खास स्पैशल फील्ड बारे सी इतिहास में कोई खास योगदान दे बारे सी? असल में मेरे चेयरपर्सन सीगियां मेरी अपने डिपार्टमेंट दे हिस्ट्री डिपार्टमेंट दे डॉक्टर समीना अवान साहबा ने इलामा इकबाल ओपन यूनिवर्सिटी की चेयरपर्सन ने। तो उन्होंने जड़ा मैनू एक स्टोरी सुनाई सी कि मैं सांता बाबरा और सांता क्लारा USA के मुतलक कि मैनू बड़ी खुशी भी हुई देख के मैं दुख भी होया। पंजाबी कम्यूनिटी की गल कर रहे सन कि अपनी आइडेंटिटी बचाने वास्ते कि सरदार सिर पर पगड़ियाँ रखे हुए तो जगह जगह तो उत्थे नज़र आते हैं कि एक आइडेंटिटी मिलती है पंजाब की। क्योंकि अफसोस के नाल कहांगा कि दोवां कंट्रीज़ दे विच शुरू शुरू दे विच इदां ही हुंदा रहा, सिख इतिहास में बहुत ज़्यादा इग्नोर किया गया है और कोई भी उहदे ते गल करन लई तैयार नहीं है। और जदों मैं देखदा कि पंजाब के नक्शे के उत्ते जिदा ए सारी फोटो लगिया हुई ने कि घूम फिर के पंजाब की हिस्टरी जिहड़ी है वो पंजाब सेंटर पंजाब से आती है सब कॉन्टीनेंट की कि पाकिस्तान की कि इंडिया की दोवें की घूम फिर के मरकज़ जिहड़ा बनता है वो बनता पंजाब। तो इन्ने तीन बुक्स सिर्फ पंजाब की हिस्टरी के सीगियां। तो उहदे विच इह नहीं कहा जा सकता कि उहदे विच पंजाबी राज बारे नहीं, पंजाबी राज बारे भी ब्रिट की कहिंदे आ अपना पंजाबी राज बारे खालसा राज बारे और तीसरा लफज यूज़ किया जाता सिक्का शाही। मुकम्मल तौर के उत्ते कदों स्टार्ट होंदा कदों खत्म होंदा किदा अप आंदा किदा डाउन होंदा किवें जथेबंदियां होंदियां वो तमाम डिटेल्स पढ़ाई जांदियां ने।
ਨਾ ਕਿ ਸਿਰਫ ਸਾਨੂੰ ਆਪਣੀ ਮੁਸਲਿਮ ਹਿਸਟਰੀ ਪੜ੍ਹਾਈ ਜਾਂਦੀ ਹੈ, ਮੁਸਲਿਮ ਹਿਸਟਰੀ ਤੱਕ ਪਹੁੰਚਣ ਵਾਸਤੇ ਤੁਹਾਨੂੰ ਸਾਰੀ ਹਿਸਟਰੀ ਜਿਹੜੀ ਹੈ ਉਹ ਪਹਿਲੇ ਪੜ੍ਹਨੀ ਪੈਂਦੀ ਹੈ, ਉਹ ਜਦੋਂ ਤੁਸੀਂ ਪੜ੍ਹਦੇ ਹੋ ਤਾਂ ਫਿਰ ਹੀ ਉਸ ਚੈਪਟਰ 'ਤੇ ਪਹੁੰਚਦੇ ਹੋ ਜਿਹਨੂੰ ਕਿ ਇਸਲਾਮ ਦੀ ਹਿਸਟਰੀ ਕਿਹਾ ਜਾਂਦਾ। ਤੋ ਸ਼ਾਹਿਦ ਸਾਹਿਬ, ਅਗਲਾ ਸਵਾਲ ਮੇਰਾ ਹੈ ਕਿ ਤੁਹਾਨੂੰ ਇੱਕ ਮੁਸਲਮਾਨ ਹੁੰਦੇ ਹੋਏ ਸਿੱਖ ਇਤਿਹਾਸ ਅਤੇ ਵਿਰਸੇ ਬਾਰੇ ਖੋਜ ਕਰਨ ਕਿਵੇਂ ਲੱਗੀ, ਤੁਹਾਨੂੰ ਕਿਹੜਾ ਕਿਹੜਾ ਹਿਸਟੋਰੀਅਨ ਨੇ ਇੰਸਪਾਇਰ ਕੀਤਾ, ਇਹਦੇ ਬਾਰੇ ਕੁਛ ਜਾਣਨਾ ਚਾਹੁੰਦੇ? ਦੇਖੋ ਜੀ, ਮੈਂ ਕਹਾਂਗਾ ਕਿ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਬੈਠਾ ਹੋਇਆ, ਚਾਹੇ ਉਹਦੀ ਬਰਥ ਪਲੇਸ ਜਿਹੜੀ ਹੈ ਈਸਟ ਪੰਜਾਬ ਦੀ ਹੈ ਜਾਂ ਵੈਸਟ ਦੀ ਹੈ ਜਾਂ ਨੌਰਥ ਵੈਸਟ ਦੀ ਹੈ ਜਾਂ ਸਾਊਥ ਵੈਸਟ ਦੀ ਹੈ ਤਾਂ ਪੰਜਾਬੀ ਹੈ ਬੋਲਣ ਵਾਲਾ, ਮਤਲਬ ਕਿ ਮਾਂ ਬੋਲੀ ਦੀ ਚਰਚਾ ਹੀ ਕਰਦਾ ਜਿੱਥੇ ਵੀ ਕਰੇਗਾ। ਲੇਕਿਨ ਮੈਂ ਕਹਾਂਗਾ ਕਿ ਅਗਰ ਅਸੀਂ ਜਿੱਦਾਂ ਹੁਣ ਮੈਂ ਕਿਹਾ ਤੁਹਾਨੂੰ ਕਿ ਮਾਸਟਰ ਹਿਸਟਰੀ ਕੀਤੀ ਹੈ, ਅਤੇ ਮੇਰਾ ਇੱਕ ਸ਼ੌਕ ਸੀਗਾ ਕਿ ਮੈਂ ਪੰਜਾਬੀ ਬਾਰੇ ਕੁਛ ਐਸਾ ਡਿਫਰੈਂਟ ਕੰਮ ਕਰਾਂ ਜਿਹੜਾ ਮੇਰੇ ਤੋਂ ਪਹਿਲੇ ਨਹੀਂ ਹੋਇਆ। ਮੇਰੇ ਤੋਂ ਪਹਿਲੇ ਲੋਕ ਸ਼ਾਇਦ ਕੀਤਾ ਤਾਂ ਹੈਗਾ, ਲੇਕਿਨ ਉਹ ਕਿਸੇ ਇੱਕ ਸਪੈਸਿਫਿਕ ਫੀਲਡ ਵਾਸਤੇ ਕੀਤਾ ਹੋਵੇਗਾ। ਕਿਸੇ ਨੇ ਅਗਰ ਕੀਤਾ ਤਾਂ ਗੁਰਦੁਆਰਿਆਂ ਬਾਰੇ ਕੀਤਾ, ਕਿਸੇ ਨੇ ਆਰਕੀਟੈਕਚਰ ਬਾਰੇ ਕੀਤਾ ਅਤੇ ਇੱਕ ਹਵੇਲੀ ਬਾਰੇ ਕੀਤਾ ਜਾਂ ਫੋਰਟ ਬਾਰੇ ਕੀਤਾ। ਮੈਂ ਉਸ ਤੋਂ ਅੱਗੇ ਜਾਣਾ ਚਾਹੁੰਦਾ ਸੀ, ਮੈਂ ਚਾਹੁੰਦਾ ਸੀ ਕਿ ਇਤਿਹਾਸ ਦੇ ਜਿਹੜੇ ਪੰਨੇ ਫਾੜ ਦਿੱਤੇ ਗਏ ਨੇ ਜਿਨ੍ਹਾਂ ਨੂੰ ਮਿਟਾਇਆ ਗਿਆ, ਪੰਜਾਬ ਦੀ ਹਿਸਟਰੀ ਨਾਲ ਪਤਾ ਨਹੀਂ ਕੀ ਦੁਸ਼ਮਣੀ ਹੈ ਸਾਰਿਆਂ ਦੀ, ਕਿ ਉਹਨੂੰ ਪੰਜਾਬ ਦੀ ਹਿਸਟਰੀ ਨੂੰ ਤੋੜ ਮਰੋੜ ਕੇ ਜਿਹੜਾ ਉਹ ਪੇਸ਼ ਕੀਤਾ ਜਾਂਦਾ, ਸਾਹਮਣੇ ਲੈ ਕੇ ਆਇਆ ਜਾਂਦਾ, ਜਦਕਿ ਅਸਲ ਪੰਜਾਬੀ ਜਿਹੜੀ ਹਿਸਟਰੀ ਹੈ ਉਹਨੂੰ ਦੇਖਣ ਸੁਣਨ ਵਾਸਤੇ ਬਹੁਤ, ਮੈਂ ਕਹਾਂਗਾ ਕਿ ਕਲਜੇ ਦੀ ਗੱਲ ਹੈ, ਬਰਦਾਸ਼ਤ ਕਰਨਾ ਪੈਂਦਾ, ਅਤੇ ਉਹ ਸ਼ਾਇਦ ਘੱਟ ਲੋਕਾਂ 'ਚ ਹੈ। ਮੈਂ ਕਿਸੇ ਧਰਮ ਦਾ ਨਾਮ ਨਹੀਂ ਲੈਂਦਾ, ਮੇਰਾ ਇਸ਼ਾਰਾ ਤੁਸੀਂ ਸਮਝੋ ਕਿ ਕੋਈ ਵੀ ਉਹਨੂੰ ਪ੍ਰੋਪਰ ਤੌਰ 'ਤੇ ਸੁਣਨ ਵਾਸਤੇ, ਖੋਜ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ, ਉਹਨੂੰ ਸੁਣਨ ਵਾਸਤੇ ਤਿਆਰ ਨਹੀਂ ਹੈ। ਲੇਕਿਨ ਹੁਣ ਜਦੋਂ ਦੇ ਪਾਕਿਸਤਾਨੀ ਕੋਰਸ ਜਿਹੜੇ ਆ, ਸਟੱਡੀ ਹੈ ਜਿਹੜੀ ਰਿਵਾਈਜ਼ ਹੋਈ ਹੈ, ਜਿੱਦਾਂ ਹੁਣ ਮੈਂ ਮਾਸਟਰ ਹਿਸਟਰੀ ਦੀ ਗੱਲ ਕਰ ਰਿਹਾ ਹਾਂ, ਅਤੇ ਉਹਦੇ 'ਚ ਬਕਾਇਦਾ ਮਾਸਟਰ ਮਹਾਰਾਜਾ ਰਣਜੀਤ ਸਿੰਘ ਦੇ ਚੈਪਟਰ ਸ਼ਾਮਿਲ ਕੀਤੇ ਗਏ ਹੈ ਕਲਾਸ 4 ਦੇ ਅੰਦਰ, ਤੁਸੀਂ ਅਗਰ ਦੇਖੋ ਤਾਂ ਬਾਬਾ ਗੁਰੂ ਨਾਨਕ ਸਾਹਿਬ ਦੇ ਜਨਮ ਬਾਰੇ ਔਰ ਗੁਰਦੁਆਰੇ ਦੀ ਡੈਫੀਨੇਸ਼ਨ ਜਿਹੜੀ ਹੈ ਬੱਚਿਆਂ ਨੂੰ ਪੜ੍ਹਾਈ ਜਾਂਦੀ ਹੈ, ਠੀਕ ਹੈ ਜੀ। ਔਰ ਜਨਰਲ ਨੌਲੇਜ ਦੇ ਕੁਸ਼ਚਨ ਦੇ ਵਿੱਚ ਵਟ ਇਜ਼ ਦਾ ਗੁਰਦੁਆਰਾ, ਉਹਦੇ ਬਾਰੇ ਦੱਸਿਆ ਜਾਂਦਾ ਹੈ ਕਿ ਹੂ ਇਜ਼ ਦਾ ਬਾਬਾ ਗੁਰੂ ਨਾਨਕ ਸਾਹਿਬ, ਠੀਕ ਹੈ ਜੀ। ਉਹ ਨਵੀਂ ਗੱਲ ਜਿਹੜੀ ਹੈ ਸ਼ਾਇਦ ਤੁਹਾਨੂੰ ਪਤਾ ਵੀ ਲੱਗੀ ਹੋਏ, ਪ੍ਰਿੰਟ ਮੀਡੀਆ ਜਿਹੜਾ ਅੱਜ ਕੱਲ੍ਹ ਕਾਫੀ ਸੋਸ਼ਲ ਮੀਡੀਆ ਤੇਜ਼ ਹੈ, ਪ੍ਰਿੰਟ ਮੀਡੀਆ ਬਹੁਤ ਤੇਜ਼ ਹੈ, ਆਲ ਓਵਰ ਦੀ ਵਰਲਡ ਪਤਾ ਲੱਗਣਾ ਚਾਹੀਦਾ ਕਿ ਪਾਕਿਸਤਾਨ ਗੌਰਮੈਂਟ ਨੇ ਮਾਸਟਰ ਜਿਹੜਾ ਪੰਜਾਬੀ ਦੇ ਵਿੱਚ ਕਰੇਗਾ, ਸ੍ਰੀ ਜਪ ਸਾਹਿਬ ਦੀ, ਬਾਬਾ ਗੁਰੂ ਨਾਨਕ ਸਾਹਿਬ ਦੀ ਬਾਣੀ ਜਿਹੜੀ ਹੈ ਪੜ੍ਹ ਕੇ ਪਰਚੇ ਦੇਗਾ, ਤਾਂ ਉਹੀ ਕਰ ਸਕਦਾ, ਮਾਸਟਰ ਬਣਨਾ ਨਹੀਂ ਕਰ ਸਕਦਾ। ਠੀਕ ਹੈ, ਅਤੇ ਮੈਨੂੰ ਲੱਗਦਾ ਵੀ ਤੁਹਾਡੀ ਖੋਜ ਜਿਹੜੀ ਆ ਉਹ ਹਿੰਦੂ ਅਤੇ ਸਿੱਖ ਇਤਿਹਾਸ ਦੇ ਭੁੱਲੇ ਬਿਸਰੇ ਵਿਰਾਸਤੀ ਸਥਾਨਾਂ, ਧਾਰਮਿਕ ਸਥਾਨਾਂ, ਕਿਲ੍ਹਿਆਂ, ਦਰਬਾਰਾਂ, ਹਵੇਲੀਆਂ, ਬਾਗਾਂ, ਬਾਰਾਂ ਦਰਿਆ ਆਦਿ ਦੇ ਉੱਤੇ ਜ਼ਿਆਦਾ ਕੇਂਦਰਿਤ ਹੈ। ਕੀ ਇਹ ਸੱਚ ਹੈ? ਕੀ ਤੁਸੀਂ ਇਸ ਪ੍ਰਕਾਰ ਦੇ ਕੁਝ ਸਥਾਨਾਂ ਬਾਰੇ ਦੱਸੋਗੇ? ਜੀ, ਮੈਂ ਕਹਾਂਗਾ ਕਿ ਜਦੋਂ ਤੋਂ ਅੱਖ ਖੋਲ੍ਹੀ ਹੈ ਮੇਰੇ ਘਰ ਤੋਂ, ਸਭ ਤੋਂ ਕਰੀਬ ਜਿਹੜਾ ਸੀ ਬੁੱਧੂ ਦਾ ਵਾ, ਭਾਈ ਬੁੱਧੂ ਉਹ ਸਨ ਜਿਨ੍ਹਾਂ ਨੇ ਗੁਰੂ ਮਹਾਰਾਜ ਨੂੰ ਇੱਟਾਂ ਸੰਪਾਵਨ ਕੀਤੀਆਂ ਸੀ ਗੁਰੂ ਘਰ ਬਣਾਉਣ ਵਾਸਤੇ, ਸਿੱਖ ਨੈਸ਼ਨਲ ਕਾਲਜ ਦੀ ਜਿਹੜੀ ਬਿਲਡਿੰਗ ਸੀ, ਫਿਰ ਉਸ ਤੋਂ ਬਾਅਦ ਅੱਜ ਕੱਲ੍ਹ UET ਹੈ ਜਿਹਨੂੰ ਕਿ GT ਰੋਡ ਜਿਹੜਾ ਦਿੱਲੀ ਨੂੰ ਜਾਂਦਾ ਲਾਹੌਰ ਤੋਂ, ਉਹਦੇ ਉੱਤੇ ਵਾਕਿਆ। ਅਤੇ ਸਭ ਤੋਂ ਪਹਿਲੇ ਤਾਂ ਮੈਨੂੰ ਉਹ ਬਿਲਡਿੰਗ ਨਜ਼ਰ ਆਉਂਦੀ ਹੈ, ਫਿਰ ਜਨਰਲ ਐਵੀਟੇਬਲ ਜਿਹੜੇ ਕਿ ਬਹੁਤ ਜ਼ਿਆਦਾ ਮਸ਼ਹੂਰ ਜਨਰਲ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ, ਉਹਨਾਂ ਦੀ ਰੈਜੀਡੈਂਸ ਦੇ ਨਿਸ਼ਾਨਾਂ ਜਿਹੜੇ ਸੀ ਮੇਰੇ ਘਰ ਤੋਂ ਥੋੜ੍ਹੇ ਹੀ ਫਾਸਲੇ 'ਤੇ ਸੀ, ਕੋਈ 200 ਕਦਮ ਲਾ ਲਓ ਤੁਸੀਂ। ਅਤੇ ਜਦੋਂ ਵੀ ਬਾਹਰ ਨਿਕਲਣਾ ਤਾਂ ਇਹਨਾਂ ਚੀਜ਼ਾਂ ਬਾਰੇ ਕੋਈ ਦੱਸਣ ਵਾਸਤੇ ਹੈ ਨਹੀਂ ਸੀ। ਅਤੇ ਮੈਂ 38 ਸਾਲ ਤੱਕ ਇੰਤਜ਼ਾਰ ਕੀਤਾ, ਹਾਂਜੀ 38 ਸਾਲ ਤੱਕ ਇੰਤਜ਼ਾਰ ਕੀਤਾ ਕਿ ਮੈਂ ਖੁਦ ਪੜ੍ਹਾਂਗਾ, ਖੁਦ ਸਾਰਾ ਕੁਛ ਦੇਖਾਂਗਾ, ਔਰ ਉਸ ਤੋਂ ਬਾਅਦ ਜਾ ਕੇ ਮੈਂ, ਫਿਰ ਮੈਨੂੰ ਸ਼ੌਕ ਹੋਇਆ ਕਿ ਮੈਂ ਹਿਸਟਰੀ ਪੜ੍ਹਾਂ। ਹਿਸਟਰੀ ਜਦੋਂ ਪੜ੍ਹਿਆ ਅਤੇ ਉਹਦੇ 'ਚ ਬੁੱਕਸ ਦੇ ਰੈਫਰੈਂਸ ਮਿਲਦੇ ਆ ਮੁਖਲਿਫ, ਜਿੱਥੇ ਗੱਲ ਹੋ ਰਹੀ ਸੀ ਕੁਛ ਬੁੱਕਸ ਦੇ ਮੁਤਲਕ, ਕਿ ਤੁਸੀਂ ਕਿਹਾ ਰੈਫਰੈਂਸਿਸ ਜਿਹੜੇ ਨੇ, ਜਿੱਦਾਂ ਕਨਈਆ ਲਾਲ ਹੈ, ਇਹ ਨਹੀਂ ਹੈ ਕਿ ਸਾਰਾ ਕੁਛ ਉਹਨੇ ਗਲਤ ਲਿਖਿਆ, ਸੈਯਦ ਮੁਹੰਮਦ ਲਤੀਫ ਨੇ, ਇਹ ਨਹੀਂ ਹੈ ਕਿ ਉਹਨਾਂ ਨੇ ਸਾਰਾ ਗਲਤ ਲਿਖਿਆ, ਜਿਹੜੇ ਮੇਨ ਰੈਫਰੈਂਸਿਸ ਨੇ ਇਹਨਾਂ ਦੋਵਾਂ ਰਾਈਟਰਾਂ ਦੇ ਹੀ ਮਿਲਦੇ ਪੰਜਾਬ ਦੀ ਹਿਸਟਰੀ ਬਾਰੇ ਵਿੱਚ। ਔਰ ਮੈਂ ਕਹਾਂਗਾ ਕਿ ਬਹੁਤ ਗੜੇ ਤਰੀਕੇ ਨਾਲ, ਹਾਂ ਇਹ ਬਹੁਤ ਮੁਸ਼ਕਲ ਹੁੰਦਾ ਕਿ ਕੋਈ ਵੀ ਹਿਸਟੋਰੀਅਨ ਜਿਹੜਾ ਉਹ ਅਨਬਾਇਸਡ ਹੋ ਜਾਵੇ, ਅਨਬਾਇਸਡ ਹੋ ਜਾਵੇ ਤਾਂ ਫਿਰ ਤਾਂ, ਮਤਲਬ ਕਿ ਅਗਰ ਮੈਂ ਅਨਬਾਇਸਡ ਹੁੰਦਾ ਵਾਂ ਹਿੰਦੂ ਹਿਸਟਰੀ ਬਾਰੇ, ਅਤੇ ਮੇਰੇ ਨਾਲ ਮੇਰੇ ਮੁਸਲਮਾਨ ਭਰਾ ਨਾਰਾਜ਼। ਅਗਰ ਮੈਂ ਸਿੱਖ ਹਿਸਟਰੀ 'ਤੇ ਹੁੰਦਾ
ਅਤੇ ਮੇਰੇ ਨਾਲ ਹਿੰਦੂ ਵੀ ਨਾਰਾਜ਼ ਹੋਣਗੇ ਔਰ ਮੇਰੇ ਨਾਲ ਮੁਸਲਮਾਨ ਵੀ ਨਾਰਾਜ਼ ਹੋਣਗੇ, ਇਸ ਲਈ ਕਿ ਅਨਬਾਇਸਡ ਸਾਰੇ ਧਰਮਾਂ ਦੇ ਮੁਤਲਕ ਜਿਹੜੀ ਹਿਸਟਰੀ ਲੈ ਕੇ ਸਾਹਮਣੇ ਆਉਣਾ ਮੈਂ ਨਹੀਂ ਸਮਝਦਾ ਕਿ ਕਿਸੇ ਇੱਕ ਵਾਸਤੇ ਪੋਸੀਬਲ ਹੈ। ਹਾਂ, ਇੰਝ ਕੀਤਾ ਜਾ ਸਕਦਾ ਕਿਸੇ ਇੱਕ ਚੈਪਟਰ ਦੇ ਉੱਤੇ ਤੁਸੀਂ ਬੋਲੋ ਔਰ ਉਹਦੇ 'ਤੇ ਅਨਬਾਇਸ ਰਹੋ, ਅਨਬਾਇਸ ਰਹਿ ਕੇ ਵੀ ਉਹਨਾਂ ਦੇ ਵਿੱਚ ਕੋਈ ਨਾ ਕੋਈ ਵਰਡ ਐਸਾ ਜਿਹੜਾ ਜ਼ਰੂਰ ਹੁੰਦਾ ਕਿ ਦੁਨੀਆ ਦੇ ਵਿੱਚ ਅਗਰ 20 ਕਰੋੜ ਲੋਕ ਪੰਜਾਬੀ ਬੋਲਣ ਵਾਲੇ ਨੇ ਤਾਂ ਹੋ ਸਕਦਾ ਉਹਨਾਂ ਦੇ ਵਿੱਚੋਂ 50 ਲੱਖ ਨੂੰ ਉਹ ਵਰਡ ਨਾ ਪਸੰਦ ਆਉਣ, ਉਹ ਮੈਨੂੰ ਬਾਇਸਡ ਕਹਿ ਦੇਣਗੇ, ਬਾਕੀ ਸਾਡੇ ਸਾਰੇ ਜਿਹੜੇ ਹੈਗੇ ਆ ਕਰੋੜਾਂ ਦੇ ਹਿਸਾਬ ਨਾਲ ਉਹ ਅਨਬਾਇਸਡ ਕਹਿ ਦੇਣ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਜਗ੍ਹਾ ਦੇ ਉੱਤੇ ਲੋਕ ਮੌਜੂਦ ਜ਼ਰੂਰ ਹੁੰਦੇ ਨੇ ਜਿਹੜੇ ਕਿ ਉਹਨੂੰ ਬਾਇਸਡ ਕਹਿੰਦੇ ਨੇ। ਤੁਸੀਂ ਹੁਣੇ ਹੁਣੇ ਡਾਕਟਰ ਮੁਹੰਮਦ ਲਤੀਫ ਦੀ ਗੱਲ ਕੀਤੀ ਆ ਔਰ ਤਕਰੀਬਨ 100 ਸਾਲ ਪਹਿਲਾਂ ਹਿਸਟਰੀ ਲਿਖੀ ਗਈ ਸੀ, ਇਹ ਮੈਂ ਵੀ ਇੱਥੇ ਅਕਸਰ ਨਜ਼ਰ ਮਾਰਦਾ ਰਿਹਾ, ਮੇਰੇ ਕੋਲ ਇਹ ਬੁੱਕ ਪਈ ਵੀ ਆ। ਡਾਕਟਰ ਅਬਦੁਲ ਮਜੀਦ ਖਾਨ ਸ਼ਿਮਲੇ ਰਹਿੰਦੇ ਹੁੰਦੇ ਸੀ ਕੋਈ 80-81 ਦੇ ਕਰੀਬ, ਉਹ ਮੇਰੇ ਕਾਲਜ ਵਿੱਚ ਲੈਕਚਰ ਦੇ ਗਏ ਸੀ, ਸਿੱਖ ਇਤਿਹਾਸ ਬਾਰੇ ਬੜਾ ਵਧੀਆ ਬੋਲੇ ਸੀ ਜੀ। ਹੁਣ ਮੁਹੰਮਦ ਲਤੀਫ ਦੀ ਗੱਲ ਤੋਂ ਮੈਨੂੰ ਉਹਦਾ ਇਤਿਹਾਸ ਕਿਤਾਬ ਦਾ ਨਾਮ ਹੈ ਹਿਸਟਰੀ ਆਫ ਦਾ ਪੰਜਾਬ ਫਰੋਮ ਦਾ ਰਿਮੋਟੈਸਟ ਐਂਟੀਕੁਇਟੀ ਟੂ ਦਾ ਪ੍ਰੈਜੈਂਟ ਟਾਈਮ ਜੀ। ਇਸ ਕਿਤਾਬ ਦੀਆਂ ਕਾਪੀਆਂ 2006 ਦੇ ਵਿੱਚ ਲੁਧਿਆਣੇ ਦੇ ਵਿੱਚ ਕੁਝ ਸਿੱਖਾਂ ਨੇ ਸਾੜੀਆਂ ਸੀਗੀਆਂ, ਇਹਦੇ ਵਿੱਚ ਕੁਝ ਗੱਲਾਂ ਬਾਇਸ ਲਿਖੀਆਂ ਹੋਈਆਂ, ਕੁਝ ਗੁਰੂਆਂ ਦੇ ਖਿਲਾਫ਼ ਹੈ ਜਾਂ ਕੁਝ ਇੱਦਾਂ ਦੀਆਂ ਚੀਜ਼ਾਂ ਸੀਗੀਆਂ, ਓਬਜੈਕਸ਼ਨ ਕੀਤਾ ਗਿਆ ਸੀ ਸਿੱਖਾਂ ਵੱਲੋਂ ਇਸ ਇਸ ਕਿਤਾਬ ਦੇ ਉੱਤੇ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ? ਮੈਂ ਕਹਾਂਗਾ ਕਿ ਸੈਯਦ ਮੁਹੰਮਦ ਲਤੀਫ ਦਾ ਜਿਹੜਾ ਅਕਾਊਂਟ ਹੈ ਹਿਸਟਰੀ ਆਫ ਲਾਹੌਰ ਦੇ ਬਾਰੇ ਵਿੱਚ ਬੜਾ ਅਥੈਂਟਿਕ ਮੰਨਿਆ ਜਾਂਦਾ, ਲੇਕਿਨ ਅਗਰ ਤੁਸੀਂ ਦੇਖੋ ਮੈਂ ਜਿਹੜੀ ਪਹਿਲੇ ਗੱਲ ਕੀਤੀ ਹੈ ਕਿ ਜ਼ਰੂਰੀ ਨਹੀਂ ਹੈ ਕਿ ਇੱਕ ਜਿਹੜਾ ਖੋਜਕਾਰ ਹੈ ਉਸ ਚੀਜ਼ ਨੂੰ ਸਾਹਮਣੇ ਲੈ ਕੇ ਆਏ ਅਤੇ ਦੂਸਰਾ ਬੰਦਾ ਵੀ ਜਿਹੜਾ ਉਹਨੂੰ ਜਿਹੜਾ ਉਹ ਅਨਬਾਇਸ ਮੰਨੇਗਾ, ਇੱਦਾਂ ਨਹੀਂ ਹੈ। ਕਿਤੇ ਨਾ ਕਿਤੇ ਦੁਨੀਆ ਵਿੱਚ ਲੋਕ ਬੈਠੇ ਜ਼ਰੂਰ ਹੁੰਦੇ ਹੈ ਕਿ ਜਿਹੜੇ ਉਹਨੂੰ ਬਾਇਸ ਕਹਿੰਦੇ ਹੈ, ਠੀਕ ਹੈ ਜੀ। ਮੈਂ ਹਾਂ, ਗਲਤੀਆਂ ਹੁੰਦੀਆਂ ਨੇ, ਹਰ ਰਾਈਟਰ ਕੋਲ ਗਲਤੀਆਂ ਹੁੰਦੀਆਂ ਨੇ, ਕਦੀ ਵੀ ਕੋਈ ਬੰਦਾ ਐਸਾ ਤੁਸੀਂ ਨਹੀਂ ਦੇਖਿਆ ਹੋਏਗਾ ਜਿਹਦੇ ਕੋਲ ਕੋਈ, ਠੀਕ ਹੈ ਅਸੀਂ ਅਗਰ ਇੱਕ ਹੋਟਲ ਦੀ ਡੈਫੀਨੇਸ਼ਨ ਕਰ ਰਹੇ ਹਾਂ, ਇੱਕ ਘਰ ਦੀ ਡੈਫੀਨੇਸ਼ਨ ਕਰ ਰਹੇ ਹਾਂ, ਤਾਂ ਸ਼ਾਇਦ ਹੋ ਸਕਦਾ ਉਹਨੂੰ ਡਿਫਾਈਨ ਕਰਨ ਲਈ ਅਨਬਾਇਸ ਬੰਦਾ ਹੋ ਸਕਦਾ, ਲੇਕਿਨ ਜਦੋਂ ਤੁਸੀਂ ਪਰਸਨੈਲਿਟੀ ਦੇ ਕਿਸੇ ਰਾਜ ਦੇ ਉੱਤੇ ਗੱਲ ਕਰਦੇ ਹੋ ਤਾਂ ਉਹਦੇ 'ਤੇ ਹਮੇਸ਼ਾ ਤੋਂ ਚਾਰਜਿਸ ਹੁੰਦੇ ਨੇ, ਇਤਰਾਜ਼ਾਤ ਹੁੰਦੇ ਨੇ, ਔਰ ਉਹ ਜਦੋਂ ਇਤਰਾਜ਼ ਦਾ ਬੰਦੇ ਦਾ ਗਮ ਗੁੱਸਾ ਉਸ ਸੂਰਤ 'ਚ ਨਹੀਂ ਨਿਕਲਦਾ ਤਾਂ ਉਹ ਲਿਖ ਕੇ ਕੱਢ ਦਿੰਦਾ। ਜਿੱਦਾਂ ਮੈਂ ਕਿਹਾ ਕਿ ਦੋਵਾਂ ਪਾਸੇ ਇਹ ਹਾਲ ਹੈ ਕਿ ਇਸ ਪੰਜਾਬੀ ਹਿਸਟਰੀ ਨੂੰ ਖਤਮ ਕਰਨ ਲਈ ਜਾਂ ਇਹਨੂੰ ਕਮਜ਼ੋਰ ਕਰਨ ਲਈ ਬਹੁਤ ਕੁਛ ਲਿਖਿਆ ਗਿਆ ਹੈ, ਔਰ ਸ਼ਾਇਦ ਹੋ ਸਕਦਾ ਕਿ ਅਸੀਂ ਉਸ ਚੀਜ਼ ਨੂੰ ਹੀ ਠੀਕ ਕਰਨ ਵਾਸਤੇ ਇਹ ਜਿਹੜੇ ਨੌਜਵਾਨ ਲੋਕ ਨਿਕਲੇ ਨੇ, ਮੇਰੇ ਨਾਲ ਕਾਫੀ ਲੋਕ ਮੌਜੂਦ ਨੇ ਜਿਹੜੇ ਕਿ ਅਸਲੀ ਖੋਜ ਸਾਹਮਣੇ ਲੈ ਕੇ ਆ ਰਹੇ ਨੇ ਕਿ ਬਹੁਤ ਚੀਜ਼ਾਂ ਜਿਹੜੀਆਂ ਗਲਤ ਸਨ ਤਾਰੀਖ ਦੇ ਵਿੱਚ ਲਿਖੀਆਂ ਗਈਆਂ ਉਹਨਾਂ ਨੂੰ ਠੀਕ ਕਰਨ ਵਾਸਤੇ ਅਸੀਂ ਇਹ ਕੰਮ ਕਰ ਰਹੇ ਹਾਂ ਕਿ ਉਹਨਾਂ ਨੂੰ ਕਿਸੇ ਤਰੀਕੇ ਨਾਲ ਠੀਕ ਤਰੀਕੇ ਨਾਲ ਠੀਕ ਅੰਦਾਜ਼ ਦੇ ਨਾਲ, ਉਹੀ ਵਜ੍ਹਾ ਹੈ ਕਿ ਅੱਜ ਮੈਂ ਤੁਹਾਡੇ ਸਾਹਮਣੇ ਇੱਥੇ ਆ ਕੇ ਬੈਠਾ ਕਿ ਉਸ ਹਿਸਟਰੀ ਨੂੰ ਸਹੀ ਤਰੀਕੇ ਨਾਲ ਡਿਸਕ੍ਰਾਈਬ ਕਰਦਿਆਂ ਹੋਇਆਂ। ਮੈਂ ਪਹਿਲੇ USA ਗਿਆ 1.5 ਮਹੀਨਾ, 26 ਪ੍ਰੈਜੈਂਟੇਸ਼ਨ ਮੈਂ ਦਿੱਤੀਆਂ ਨੇ ਉੱਥੇ, 4 ਸਟੇਟਾਂ ਦੇ ਵਿੱਚ ਗਿਆ ਵਾਂ, ਲੋਕਾਂ ਨੇ ਬਹੁਤ ਪਸੰਦ ਕੀਤਾ। ਅਗਰ ਮੈਂ ਅਨਬਾਇਸ ਨਾ ਹੁੰਦਾ ਤਾਂ ਮੈਨੂੰ ਕੋਈ ਨਾ ਸੁਣਦਾ। ਅੱਜ ਮੇਰੇ 14 ਪੇਜ ਨੇ ਫੇਸਬੁੱਕ ਦੇ ਉੱਤੇ ਜਿਹਦੇ 12 ਜਿਹੜੇ ਨੇ ਖਾਲੀ ਖਾਲਸਤਨ ਹਿਸਟਰੀ ਦੇ ਬਾਰੇ ਔਰ ਫੋਟੋਗ੍ਰਾਫੀ ਦੇ ਬਾਰੇ 'ਚ ਨੇ। ਮੈਨੂੰ ਪਿਆਰ ਹੈ ਹਿਸਟਰੀ ਦੇ ਨਾਲ, ਇਹ ਨਹੀਂ ਹੈ ਕਿ ਮੈਨੂੰ ਸਿਰਫ ਇੱਕ ਹੀ ਪੰਨੇ ਨਾਲ ਪਿਆਰ ਹੈ, ਹਿਸਟਰੀ ਦੇ ਨਾਲ ਜੁੜੀ ਹੋਈ ਹਰ ਚੀਜ਼ ਦੇ ਨਾਲ ਮੈਨੂੰ ਪਿਆਰ ਹੈ, ਲੇਕਿਨ ਫਿਲਹਾਲ ਜਿਹੜਾ ਮੇਰਾ ਸਬਜੈਕਟ ਹੈ ਉਹ ਸਿੱਖਿਜ਼ਮ ਦੀ ਹਿਸਟਰੀ, ਖਾਲਸਾ ਰਾਜ ਦੀ ਹਿਸਟਰੀ ਔਰ ਖਾਲਸਾ ਰਾਜ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਦੇ ਨਾਲ ਹੈ। ਉਹ ਸੈਕਿੰਡ ਨੰਬਰ 'ਤੇ ਆ ਜਾਂਦੇ ਨੇ ਕਿਉਂਕਿ ਟੈਂਪਲਸ ਵੀ ਕਰੀਬ ਕਰੀਬ ਮਿਲਦੇ ਨੇ, ਹਿੰਦੂ ਹਿਸਟਰੀ ਔਰ ਮੈਥੋਲੋਜੀ ਦੇ ਮੁਤਲਕ ਪੜ੍ਹਨ ਦੇ ਮੁਤਲਕ ਮੈਨੂੰ ਥੋੜ੍ਹਾ ਥੋੜ੍ਹਾ ਜਿਹੜਾ ਸ਼ੌਕ ਹੈ, ਲੇਕਿਨ ਉਹ ਬਹੁਤ ਜ਼ਿਆਦਾ ਨਹੀਂ ਹੈ ਕਿਉਂਕਿ ਬਹੁਤ ਵੱਡੀ ਫੀਲਡ ਹੈ ਉਹ, ਲੇਕਿਨ ਸਿੱਖ ਰਾਜ ਜਿਹੜਾ ਸੀ ਉਹ ਥੋੜ੍ਹੇ ਅਰਸੇ ਤੱਕ ਸੀ, ਇਸ ਲਈ ਉਹਦੀ ਸਟੱਡੀ ਕਰਨੀ ਥੋੜ੍ਹੀ ਆਸਾਨ ਹੈ। ਲੇਕਿਨ ਹਾਂ, ਬਾਇਸ ਜਿਹੜੀ ਹੈ ਔਰ ਅਨਬਾਇਸ ਵਾਲੀ ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਉਹ ਹੋਣਾ ਬਹੁਤ ਔਖਾ। ਜਿੱਥੇ ਇਨਸਾਨ ਦੇ ਪਰਸਨਲ ਇੰਟਰਸਟ ਹੁੰਦੇ ਨੇ ਅਤੇ ਉੱਥੇ ਇਨਸਾਨ ਬਾਇਸ ਹੋ ਜਾਂਦਾ, ਔਰ ਜਿੱਥੇ ਪਰਸਨਲ ਇੰਟਰਸਟ ਨਹੀਂ ਹੁੰਦੇ ਉੱਥੇ ਅਨਬਾਇਸ ਰਹਿੰਦਾ। ਇਹ ਉਹਦਾ ਇਹੀ ਨਤੀਜਾ ਹੋ ਸਕਦਾ ਜਿਹੜੀ ਗੱਲ ਇਹਨਾਂ ਨੇ ਸੈਯਦ ਮੁਹੰਮਦ ਲਤੀਫ ਦੇ ਅਕਾਊਂਟ ਦੇ ਬਾਰੇ 'ਚ ਕਹੀ ਹੈ। ਕਨੀਆ ਲਾਲ ਦਾ ਅਕਾਊਂਟ ਪੜ੍ਹੋ ਅਤੇ ਉਹਦੇ ਮੁਤਲਕ ਵੀ ਸਿੱਖ ਹਿਸਟੋਰੀਅਨ ਇਹੀ ਕਹਿੰਦੇ ਨੇ ਕਿ ਉਹਨੇ ਬਾਇਸ ਲਿਖਿਆ। ਲੇਕਿਨ ਇੱਕ ਚੀਜ਼ ਜ਼ਿਹਨ 'ਚ ਰੱਖੋ ਕਿ ਹਰ ਬੰਦੇ ਦਾ ਆਪਣਾ ਪੁਆਇੰਟ ਆਫ ਵਿਊ ਹੈ। ਦੁਨੀਆ 'ਚ ਹੋ ਸਕਦਾ 1000 ਸਿੱਖ ਹਿਸਟੋਰੀਅਨ ਹੋਣ, ਪੰਜਾਬੀ ਹਿਸਟੋਰੀਅਨ ਹੋਣ, ਲੇਕਿਨ ਉਹਨਾਂ ਦੇ ਵਿੱਚੋਂ 500 ਕੌਣ ਕਰਨ ਕਿ ਵੀ ਇਹ ਬੰਦਾ ਅਨਬਾਇਸ ਹੈ। ਹਾਂ, ਉਹਨੇ 5-10 ਗਲਤੀਆਂ ਕੀਤੀਆਂ ਹੋਣੀਆਂ, 20 ਗਲਤੀਆਂ ਕੀਤੀਆਂ ਹੋਣੀਆਂ, ਲੇਕਿਨ ਮੈਂ ਕਹਾਂਗਾ ਕਿ ਠੀਕ ਹੈ, ਜਿੱਥੋਂ ਬਾਇਸ ਨਜ਼ਰ ਆਉਂਦਾ ਤੁਸੀਂ ਉਹਨੂੰ ਰੈੱਡ ਮਾਰਕ ਕਰਕੇ ਉਹਨੂੰ ਵਿੱਚੋਂ ਛੱਡ ਦੇਵੋ। ਕਿਤਾਬ ਨੂੰ ਸਾੜਨ ਨਾਲ ਜਾਂ ਉਸ ਚੀਜ਼ ਨਾਲ ਕੋਈ ਉਹ ਚੀਜ਼ ਖਤਮ ਨਹੀਂ ਹੋ ਜਾਂਦੀ, ਉਹ ਨਾ ਹੀ ਉਹਦੇ 'ਤੇ ਇੰਨਾ ਗੁੱਸਾ
ਹੋ ਸਕਦਾ ਜਾਂ ਤਾਂ ਫਿਰ ਮੈਂ ਕਹਾਂਗਾ ਖਾਲਸਾ ਜੀ ਕਿ ਤੁਸੀਂ ਫਿਰ ਆਪਣੀ ਹਿਸਟਰੀ ਨੂੰ ਜਿਹੜਾ ਕੋਰਟ ਹਿਸਟੋਰੀਅਨਸ ਨੇ ਲਿਖੀ ਸੀ ਜਾਂ ਡਾਇਰੀਜ਼ ਲਿਖੀ ਸੀ ਅਮੀਰ ਫੈਮਿਲੀ ਦੀ ਫਕੀਰ ਫੈਮਿਲੀ ਦੀ, ਫਿਰ ਉਹਨੂੰ ਟਰਾਂਸਲੇਟ ਕਰੋ। ਉਹਦੇ 'ਚ ਵੀ ਕਿਸੇ ਨੂੰ ਸ਼ੌਕ ਨਹੀਂ ਹੈਗਾ ਕਿਉਂ ਜੀ ਉਹ ਪਰਸ਼ੀਅਨ ਦੇ ਵਿੱਚ ਹੈ। ਕਿਆ ਸਰਕਾਰ ਖਾਲਸਾ ਦੀ ਜ਼ੁਬਾਨ ਜਿਹੜੀ ਸੀ ਜਾਂ ਉਸ ਵਕਤ ਕੋਰਟ ਹਿਸਟੋਰੀਅਨ ਜੋ ਲਿਖਦੇ ਸੀ ਉਹ ਪਰਸ਼ੀਅਨ ਨਹੀਂ ਸੀ? ਕਿਆ ਉਹ ਗੁਰਮੁਖੀ ਸੀਗੀ? ਇਹਦੀ ਕੀ ਰੀਜ਼ਨਸ ਹੈ? ਇਹਦਾ ਕੌਣ ਜਵਾਬ ਦੇਗਾ ਕਿ ਉਹਨੂੰ ਕੌਣ ਟਰਾਂਸਲੇਟ ਕਰੇਗਾ? ਜਿੱਥੇ ਲੋਕਾਂ ਨੂੰ ਸ਼ੌਕ ਨਹੀਂ ਹੈ ਉੱਥੇ ਤਾਂ ਕਰਨਗੇ ਨਹੀਂ। ਤਾਂ ਕਿਆ ਖਾਲਸਾ ਜੀ ਤੁਸੀਂ ਆਪਣੀ ਹਿਸਟਰੀ ਖੁਦ ਜਾਣਨ ਲਈ ਉਹਨੂੰ ਟਰਾਂਸਲੇਟ ਨਹੀਂ ਕਰ ਸਕਦੇ ਜਾਂ ਕਿਸੇ ਕੋਲ ਟਰਾਂਸਲੇਟ ਨਹੀਂ ਕਰਵਾ ਸਕਦੇ? ਮੇਰਾ ਵੀ ਸਵਾਲ ਹੈ। ਸੋ ਸ਼ਾਹਿਦ ਸਾਹਿਬ ਇੱਕ ਅਕਸਰ ਧਾਰਨਾ ਦੇਖਣ 'ਚ ਆਈ ਆ ਜਾਂ ਸੁਣਨ ਵਿੱਚ ਆਈ ਆ, ਕਿਉਂਕਿ ਮੈਂ ਤਾਂ ਪਾਕਿਸਤਾਨ ਦੇ ਸਿਲੇਬਸ ਸਕੂਲਾਂ ਜਾਂ ਕਾਲਜਾਂ ਜਾਂ ਯੂਨੀਵਰਸਿਟੀਆਂ ਦੇ ਦੇਖੇ ਨਹੀਂ ਆਏ, ਬਹੁਤ ਨਜ਼ਰ ਘੱਟ ਮਾਰੀ ਕਰੀ ਵੀ ਇੰਡੀਆ ਦੇ ਵਿੱਚ ਸਕੂਲਾਂ ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਭਾਰਤ ਦਾ ਸੰਪੂਰਨ ਇਤਿਹਾਸ ਪੜ੍ਹਾਇਆ ਜਾਂਦਾ, ਜਿਹਦੇ ਵਿੱਚ ਸਾਰੇ ਮੁਸਲਮਾਨਾਂ ਦਾ ਟਾਈਮ ਵੀ ਆਉਂਦਾ, ਮੁਗਲਾਂ ਦਾ ਟਾਈਮ ਵੀ ਆਉਂਦਾ, ਈਵਨ ਮਹਿਮੂਦ ਗਜ਼ਨਵੀ ਜਾਂ ਹੋਰ ਜਿਹੜੇ ਮੁਹੰਮਦ ਗੌਰੀ, ਅਲਾਉਦੀਨ ਖਿਲਜੀ, ਗਿਆਸੁਦੀਨ, ਹੋਰ ਜਿੰਨੇ ਵੀ ਸਾਰਾ ਇਤਿਹਾਸ ਚੌਦ੍ਹਵੀਂ ਸਦੀ ਤੋਂ ਤੇਰ੍ਹਵੀਂ ਤੋਂ ਚੱਲਦਾ, ਤਕਰੀਬਨ ਉਹ 18ਵੀਂ ਸਦੀ ਦੇ ਐਂਡ ਤੱਕ ਅੱਧ ਤੱਕ ਜਾਂਦਾ, ਮੁਹੰਮਦ ਸ਼ਾਹ ਰੰਗੀਲੇ ਤੱਕ ਜਾਂ ਜਹਾਂਦਾਰ ਸ਼ਾਹ ਤੱਕ, ਹਰ ਖੁਸ਼ੀਅਤ ਤੱਕ, ਬਹਾਦਰ ਸ਼ਾਹ ਜ਼ਫਰ ਤੋਂ ਬਾਅਦ ਦਾ ਟਾਈਮ ਮੈਂ ਬੋਲ ਰਿਹਾ ਹੈ। ਮਤਲਬ ਜਿਹੜੀ ਇਹ ਸਾਰੀ ਹਿਸਟਰੀ ਹੈਗੀ ਆ, ਤਮਾਮ ਹਿਸਟਰੀ ਇਹ ਇੰਡੀਆ ਦੇ ਸਕੂਲਾਂ ਕਾਲਜਾਂ ਵਿੱਚ ਸਾਰੇ ਸੂਬਿਆਂ ਦੇ ਵਿੱਚ ਸੰਪੂਰਨ ਰੂਪ ਵਿੱਚ ਪੜ੍ਹਾਈ ਜਾਂਦੀ ਆ ਜੀ। ਅਤੇ ਅਕਸਰ ਸੁਣਨ ਵਿੱਚ ਆਉਂਦਾ ਰਹਿੰਦਾ ਵੀ ਪਾਕਿਸਤਾਨ ਵਿੱਚ ਹਿੰਦੂ ਅਤੇ ਸਿੱਖ ਹਿਸਟਰੀ ਨੂੰ ਘੱਟ ਪੜ੍ਹਾਇਆ ਜਾਂਦਾ ਜਾਂ ਬੱਚਿਆਂ ਨੂੰ ਇਹਨੂੰ ਘੱਟ ਪੜ੍ਹਨ ਦਾ ਮੌਕਾ ਦਿੱਤਾ ਜਾਂਦਾ ਜਾਂ ਸਿਲੇਬਸ ਦੇ ਵਿੱਚ ਇਹਦੇ ਪੋਰਸ਼ਨਾਂ ਦੀ ਕੁਛ ਕਟਿੰਗ ਕੀਤੀ ਜਾਂਦੀ ਆ ਅਤੇ ਇਸਲਾਮ ਦੀ ਪੜ੍ਹਾਈ ਵੱਲ ਵੱਧ ਧਿਆਨ ਦਿੱਤਾ ਜਾਂਦਾ, ਇਸਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ? ਜੀ ਦੇਖੋ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਤੁਸੀਂ ਸਟਾਰਟਅਪ ਵੀ ਲਿਆ ਕਿ ਵੀ ਇੰਡੀਆ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ, ਦੇਖੋ ਜਿਹੜਾ ਕੰਟਰੀ ਜਿੱਥੇ ਹੁੰਦਾ ਨਾ, ਜਿਹੜਾ ਧਰਮ ਜਿੱਥੇ ਜ਼ਿਆਦਾ ਹੁੰਦਾ ਉਹ ਲਾਜ਼ਮੀ ਗੱਲ ਹੈ ਕਿ ਉਹਦੀ ਪ੍ਰਚਾਰਤਾ ਉੱਥੇ ਜ਼ਿਆਦਾ ਹੁੰਦੀ ਹੈ, ਲੋਕ ਉਹ ਤਾਂ ਉੱਥੇ ਜ਼ਿਆਦਾ ਕਰਦੇ ਨੇ। ਔਰ ਇਹਦੇ ਪਿੱਛੇ ਵੰਡ ਨੂੰ ਹੀ ਆ ਕੇ ਤੁਸੀਂ ਲੈ ਲਓ ਕਿ ਕਿੰਨੇ ਵੱਡੇ ਵੱਡੇ ਰੀਜ਼ਨਸ ਹਨ ਕਿ ਵੀ ਕਿਸੇ ਨੇ ਪੁੱਛਿਆ ਕਿ ਵੀ ਕਿਉਂ ਅੱਡ ਕਿਉਂ ਹੋ ਗਿਆ, ਅਤੇ ਅੱਡ ਹੋਣ ਦੇ ਵਿੱਚ ਵੀ ਇਹੀ ਰੀਜ਼ਨਸ ਹਨ ਕਿ ਹਿਸਟਰੀ ਦੇ ਵਿੱਚੋਂ ਗਲਤ ਤਰੀਕੇ ਨਾਲ ਮੋੜ ਤਰੋੜ ਕੇ ਦੱਸਿਆ ਜਾਂਦਾ ਸੀ ਔਰ ਸਾਰਾ ਕੁਛ ਕੀਤਾ ਜਾਂਦਾ ਸੀ। ਮੈਂ ਉਸ ਚੀਜ਼ ਦੇ ਉੱਤੇ ਮੈਨੂੰ ਦੁੱਖ ਹੁੰਦਾ ਦੋਵਾਂ ਪਾਸੇ, ਮੈਂ ਜਦੋਂ ਵੀ ਗੱਲ ਕਰ ਰਿਹਾ ਵਾਂ ਮੈਂ ਦੋਵਾਂ ਪਾਸੇ ਦੀ ਗੱਲ ਕਰਨਾ ਵਾਂ, ਮੈਂ ਇੱਕ ਪਾਸੇ ਦੀ ਗੱਲ ਨਹੀਂ ਕਰਦਾ। ਸਾਡੇ ਹੁਣ ਆ ਕੇ ਸਿਲੇਬਸ ਦੇ ਵਿੱਚ ਬਹੁਤ ਜ਼ਿਆਦਾ ਸਾਰੀ ਚੇਂਜਸ ਕੀਤੀਆਂ ਗਈਆਂ ਨੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਬਾਕਾਇਦਾ ਤੌਰ 'ਤੇ ਛੋਟੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਕਿ ਕਿਹੜੀ ਗੁਰਧਾਮ ਕਿਹਦੇ ਨਾਲ ਜੁੜੀ ਹੋਈ ਹੈ ਔਰ ਕਿਹੜੀ ਕਿਹੜਾ ਟੈਂਪਲ ਜਿਹੜਾ ਕਿਹਦੇ ਨਾਲ ਹੈ, ਹੁਣ ਬਕਾਇਦਾ ਦੱਸਿਆ ਜਾਂਦਾ। ਪਹਿਲੇ ਮੌਜੂਦ ਨਹੀਂ ਸੀ, ਲੇਕਿਨ ਮਾਸਟਰ ਲੈਵਲ 'ਤੇ ਜਾਂ ਗ੍ਰੈਜੂਏਸ਼ਨ ਲੈਵਲ 'ਤੇ ਤੁਸੀਂ ਹਿਸਟਰੀ ਪੜ੍ਹਦੇ ਹੋ ਜਾਂ ਮੈਟ੍ਰਿਕ ਲੈਵਲ 'ਤੇ ਪੜ੍ਹਦੇ ਹੋ ਅਤੇ ਤੁਹਾਨੂੰ ਕਿਸੇ ਨੇ ਗਲਤ ਦੱਸਿਆ, ਉਹਦੇ ਵਿੱਚ ਖਾਲਸਾ ਰਾਜ ਦਾ ਜ਼ਿਕਰ ਕੀਤਾ ਜਾਂਦਾ, ਉਹਨੂੰ ਅਗਰ ਲਿਖਿਆ ਜਾਂਦਾ ਸਿੱਖਾ ਸ਼ਾਹੀ ਲਿਖਿਆ ਜਾਂਦਾ ਤਾਂ ਉਹਦਾ ਮਤਲਬ ਨਹੀਂ ਹੈ ਕਿ ਖਾਲਸਾ ਰਾਜ ਬਾਰੇ ਨਹੀਂ ਲਿਖਿਆ ਜਾ ਰਿਹਾ, ਉਹ ਸਿੱਖ ਹਿਸਟਰੀ ਬਾਰੇ ਹੀ ਲਿਖਿਆ ਜਾਂਦਾ। ਹਾਂ, ਉਹਦੇ 'ਚ ਵਰਡਿੰਗ ਜਿਹੜੀ ਆ ਉਹ ਅੱਗੇ ਪਿੱਛੇ ਕੀਤੀ ਜਾ ਸਕਦੀ ਹੈ, ਘੱਟ ਵੱਧ ਹੋ ਸਕਦੀ ਹੈ, ਉਹਦੀ ਮੈਂ ਗਰੰਟੀ ਨਹੀਂ ਦਿੰਦਾ। ਲੇਕਿਨ ਹੁਣ ਮੇਰੀ ਯੂਨੀਵਰਸਿਟੀ ਨੇ ਜਿਹੜਾ ਕੋਰਸ ਰਿਵਾਈਜ਼ ਕੀਤਾ ਇਲਾਮਾ ਇਕਬਾਲ ਓਪਨ ਯੂਨੀਵਰਸਿਟੀ ਦੀ, ਅਗਰ ਤੁਸੀਂ ਮਾਸਟਰ ਦੀ ਹਿਸਟਰੀ ਦੀ ਬੁੱਕਸ ਜਿਹੜੀਆਂ ਨੇ ਉਹ 'ਚ ਪੜ੍ਹੋ ਤਾਂ ਤੁਸੀਂ 16ਵੇਂ ਚੈਪਟਰ 'ਤੇ ਤੁਸੀਂ ਆ ਕੇ ਪੰਜਾਬੀ ਰਾਜ ਬਾਰੇ ਬ੍ਰਿਟਿਸ਼ ਰਾਜ ਤੋਂ ਪਹਿਲੇ ਜਿਹੜਾ ਉਹ ਪੂਰਾ ਚੈਪਟਰ ਹੈ, ਕਿੱਦਾਂ ਕਿਸ ਤਰ੍ਹਾਂ ਮਤਲਬ ਕਿ ਅਰੂਜ ਆਉਂਦਾ, ਕਿਸ ਤਰ੍ਹਾਂ ਜ਼ਵਾਲ ਹੁੰਦਾ, ਕਿਸ ਤਰ੍ਹਾਂ ਸਟਾਰਟਅਪ ਹੈ, ਕਿਸ ਤਰ੍ਹਾਂ ਡਾਊਨਫਾਲ ਹੈ, ਔਰ ਸਿੱਖ ਇੰਗਲੀਓ ਵਾਰਸ ਦੇ ਮੁਤਲਕ ਪੂਰੀ ਡਿਟੇਲ ਮਿਲਦੀ ਹੈ, ਉਹ ਮੋਨੂਮੈਂਟ ਪਾਕਿਸਤਾਨ 'ਚ ਅੱਜ ਤੱਕ ਮੌਜੂਦ ਨੇ। ਮੈਨੂੰ ਨਹੀਂ ਸਮਝ ਆਉਂਦੀ ਕਿ ਲੋਕ ਕਿੱਦਾਂ ਇਹ ਸਾਰਾ ਕੁਛ ਕਹਿ ਦਿੰਦੇ ਨੇ। ਹਾਂ, ਜਿਹਨੂੰ ਇੰਟਰਸਟ ਆ ਉਹ ਪੜ੍ਹਦਾ, ਉੱਦਾਂ ਅਗਰ ਤੁਸੀਂ ਕਹਿ ਦਵੋ ਕਿ ਵੀ ਪ੍ਰੋਪਰਲੀ ਸਾਰੇ ਲੋਕ ਪੜ੍ਹਦੇ ਹੋਣਗੇ, ਤਾਂ ਮੈਂ ਨਹੀਂ ਕਹਿੰਦਾ ਕਿ ਵੀ ਸਾਰੇ ਲੋਕ ਪੜ੍ਹਦੇ ਹੋਣਗੇ। ਸਾਰੇ ਲੋਕ ਮੁਗਲਸ ਦੀ ਵੀ ਹਿਸਟਰੀ ਨਹੀਂ ਪੜ੍ਹਦੇ, ਜਿਹਨਾਂ ਦੀ ਤੁਸੀਂ ਸੁਲਤਾਨ ਪੀਰੀਅਡ ਦੀ ਕਹਿ ਰਹੇ ਹੋ, ਗੁਲਾਮ ਪੀਰੀਅਡ ਦੀ ਕਹਿ ਰਹੇ ਹੋ, ਉਹ ਉਹਨਾਂ ਦੇ ਮੁਤਲਕ ਵੀ ਸਾਰੇ ਲੋਕ ਨਹੀਂ ਪੜ੍ਹਦੇ। ਇਹ ਤਾਂ ਸ਼ਹੀਦ ਸਾਹਿਬ ਆਪਣਾ ਆਪਸ਼ਨ ਦੀ ਗੱਲ ਹੈ ਨਾ, ਜਿੱਦਾਂ ਕਿਸੇ ਨੂੰ ਕੋਈ ਆਪਸ਼ਨ ਜ਼ਰੂਰਤ ਹੈ, ਪੰਜਾਬ ਵਿੱਚ ਵੀ ਤਾਂ ਹੈਗੀ ਹੈ ਕੋਈ ਦਰ, ਕਿਸੇ ਨੇ ਮੁਗਲ ਹਿਸਟਰੀ ਪੜ੍ਹਨੀ ਮੁਗਲ ਪੜ੍ਹ ਲਵੇ, ਕਿਸੇ ਨੇ ਸਿੱਖ ਹਿਸਟਰੀ ਪੜ੍ਹਨੀ ਸਿੱਖ ਪੜ੍ਹ ਲਵੇ, ਇਹ ਹੋਣਗੀਆਂ ਆਪਸ਼ਨ, ਕਿਸੇ ਆਪਸ਼ਨ ਵਿੱਚ ਜਿਹੜੀ ਬਾਕੀ ਆਪਸ਼ਨ ਰੱਖ ਲਓ ਜੀ। ਬਿਲਕੁਲ, ਇੱਕ ਹੁੰਦਾ ਜਿਹੜਾ ਤੁਹਾਡਾ ਪੋਲਸੀ ਮੇਕਰ ਹੈਗਾ ਨਾ, ਪੋਲਸੀ ਬਣਾ ਰਿਹਾ ਸਿਲੇਬਸ ਦੀ, ਕੋਈ ਬੋਰਡ ਆਫ ਸਟੱਡੀਜ਼ ਹੈ ਜਾਂ ਕੋਈ ਅਕੈਡਮਿਕ ਕੌਂਸਲ ਹੈ ਯੂਨੀਵਰਸਿਟੀ ਦੀ, ਉਹਨੇ ਇਸ ਨੂੰ ਘੱਟ ਦਿਖਾ ਲਈ ਆ। ਤੁਸੀਂ ਹੁਣੇ ਕਿਹਾ ਵੀ ਜੀ ਇਹ ਜਿੱਥੇ ਮੈਜੋਰਟੀ ਹੋਵੇ ਲੋਕਾਂ ਦੀ, ਜਿਸ ਫਿਰਕੇ ਦੇ ਲੋਕਾਂ ਦੀ ਮੈਜੋਰਟੀ ਹੋਵੇ ਉਸ ਫਿਰਕੇ ਨੂੰ ਉਸ ਇਤਿਹਾਸ ਵਿੱਚ ਉਸ ਦੇਸ਼ ਵਿੱਚ ਵੱਧ ਸਿਲੇਬਸਾਂ 'ਚ ਇੰਕਲੂਡ ਕੀਤਾ ਜਾਂਦਾ। ਹੁਣ ਇੰਡੀਆ ਦੇ ਵਿੱਚ ਜਿਹੜੀ ਮੈਜੋਰਟੀ ਆ ਉਹ ਮੰਨੇ ਵੀ ਮੁਸਲਮਾਨਾਂ ਦੀ, ਹਿੰਦੂਆਂ ਦੀ ਮੈਜੋਰਟੀ ਆ,
ਲੇਕਿਨ ਫਿਰ ਵੀ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਮੁਸਲਿਮ ਹਿਸਟਰੀ ਦਾ ਕੋਈ ਵੀ ਅਧਿਆਇ ਕੋਈ ਵੀ ਪੀਰੀਅਡ ਛਪਾਇਆ ਨਹੀਂ ਜਾਂਦਾ। ਦੇਖੋ ਉਹਦੀ ਮੈਂ ਤੁਹਾਨੂੰ ਸਾਰਾ ਲਾਇਆ ਜਾਂਦਾ। ਦੇਖੋ ਮੈਂ ਤੁਹਾਨੂੰ ਇਹ ਦੱਸਣਾ ਕਿ ਹੁਣ ਜਦੋਂ ਅਸੀਂ ਹਿਸਟਰੀ ਪੜ੍ਹਨ ਲਈ ਜਾਂਦੇ ਹਾਂ, ਗ੍ਰੈਜੂਏਸ਼ਨ ਕਰਦੇ ਹਾਂ, ਠੀਕ ਹੈ ਜੀ, ਹਿਸਟਰੀ ਨਾਲ ਜਾਂ ਮਾਸਟਰ ਕਰਦੇ ਹਾਂ, ਮਾਸਟਰ ਤਾਂ ਕੰਪਲੀਟਲੀ ਪੂਰਾ ਸਬਜੈਕਟ ਹੀ ਹਿਸਟਰੀ ਦੇ ਵਿੱਚ ਹੈ, ਅਤੇ ਉਹਦੀ ਜਿਹੜੀ ਕਦੀ ਤੁਸੀਂ ਬੁੱਕ ਚੱਕ ਕੇ ਦੇਖੀ ਹੈ ਕਿ ਉਹਦੀ ਜਿਹੜਾ ਪਹਿਲੀ ਬੁੱਕ ਦਾ ਪਹਿਲਾ ਚੈਪਟਰ ਔਰ ਉਹਦੇ 20 ਚੈਪਟਰ ਜਿਹੜੇ ਆ ਬੁੱਕ ਦੇ, ਉਹ ਕਿਸ ਚੀਜ਼ ਦੇ ਮੁਤਲਕ ਹੈ? ਉਹ ਸਭ ਕੰਟੀਨੈਂਟ ਦੀ ਹਿਸਟਰੀ ਹੈ ਔਰ ਉਹਨਾਂ ਸ਼ਾਸਤਰਾਂ ਦੇ ਮੁਤਲਕ ਔਰ ਉਹਨਾਂ ਮਹਾਂਭਾਰਤ, ਗੀਤਾ ਔਰ ਪੁਰਾਣ, ਅਪਸ਼ਨਤ, ਉਹ ਸਾਰੇ ਜਿਹੜੇ ਆ ਸਾਨੂੰ ਪੜ੍ਹਾਏ ਜਾਂਦੇ ਹੈ ਹਿਸਟਰੀ ਨੂੰ ਪੜ੍ਹਨ ਤੋਂ ਪਹਿਲਾਂ ਕਿ ਵੀ ਹਿਸਟਰੀ ਸਾਡੀ ਸਟਾਰਟ ਕਿੱਥੋਂ ਹੁੰਦੀ ਹੈ। ਸਭ ਕੰਟੀਨੈਂਟ ਤੋਂ ਹੁੰਦੀ ਹੈ ਔਰ ਸਭ ਕੰਟੀਨੈਂਟ ਵਾਲੀ ਜਿਹੜੀ ਹਿਸਟਰੀ ਹੈ, ਜਦੋਂ ਕਿ ਇੱਕ ਪੂਰਾ ਖਿੱਤਾ ਗਿਣਿਆ ਜਾਂਦਾ, ਨਾ ਕਿ ਉਹਨੂੰ ਇੰਡੀਆ, ਪਾਕਿਸਤਾਨ ਜਾਂ ਬੰਗਲਾਦੇਸ਼, ਨੇਪਾਲ ਜਾਂ ਇਹ ਵਾਲੇ ਸਾਰੇ ਏਰੀਏ ਗਿਣੇ ਜਾਂਦੇ, ਇਹਨੂੰ ਸਭ ਕੰਟੀਨੈਂਟ ਕਿਹਾ ਜਾਂਦਾ। ਉਸ ਵੇਲੇ ਬਰੇ ਸਗੀਰ ਦੀ ਇਬਤਦਾਈ ਜਿਹੜੀ ਹੈ, ਇੰਸ਼ੀਅੰਟ ਜਿਹੜੀ ਹਿਸਟਰੀ ਹੈ, ਇੰਸ਼ੀਅੰਟ ਹਿਸਟਰੀ ਆਫ ਦੀ ਇੰਡੀਆ ਜਾਂ ਸਭ ਕੰਟੀਨੈਂਟ ਪੜ੍ਹਾਇਆ ਜਾਂਦਾ, ਉਹਦੇ 'ਚ ਪੂਰੇ 20 ਚੈਪਟਰ ਨੇ। ਉਹ 20 ਚੈਪਟਰ ਤੁਸੀਂ ਪਾਸ ਕਰੋਗੇ ਤਾਂ ਤੁਸੀਂ ਦੂਸਰੇ ਸਮੈਸਟਰ 'ਚ ਜਾਂਦੇ ਹੋ, ਵਰਨਾ ਤੁਹਾਡਾ ਦੂਜਾ ਸਮੈਸਟਰ ਨਹੀਂ ਆਉਂਦਾ। ਤਾਂ ਬਹੁਤ ਪੀਪਲ ਆ ਸੇਇੰਗ ਕਿ ਦੈਟ ਸਾਡੇ ਉੱਤੇ ਪੜ੍ਹਾਇਆ ਨਹੀਂ ਜਾਂਦਾ। ਅਗਰ ਨਹੀਂ ਪੜ੍ਹਾਇਆ ਜਾਂਦਾ ਤਾਂ ਮੈਨੂੰ ਕਿੱਦਾਂ ਪਤਾ ਲੱਗਾ ਕਿ ਵੀ ਇਹ ਸ਼ਿਵ ਟੈਂਪਲ ਹੈ, ਇਹ ਜਿਹੜਾ ਮਹਾਦੇਵ ਦਾ ਟੈਂਪਲ ਹੈ, ਇਹ ਅਗਰ ਕ੍ਰਿਸ਼ਨਾ ਮੰਦਿਰ ਹੈ ਔਰ ਅਗਰ ਇਹ ਉਹਦਾ ਹੈਗਾ ਦੇਵੀ ਦਾ ਸਥਾਨ ਹੈ, ਉਹਦੀ ਕੀ ਪਹਿਚਾਣ ਹੈ? ਉਹ ਸਾਰਾ ਕੁਛ ਅਗਰ ਉੱਥੇ ਮੈਨੂੰ ਚੀਜ਼ਾਂ ਲੱਭੀਆਂ, ਮੈਨੂੰ ਉਹ ਸਿਲੇਬਸ ਦੇ ਵਿੱਚ ਮੈਂ ਪੜ੍ਹੀਆਂ, ਅਤੇ ਤਾਂ ਜਾ ਕੇ ਮੈਨੂੰ ਇੱਕ ਜਿਹੜੀ ਹੈ ਕਹੋ ਕਿ ਖੋਜ ਲਾਉਣ ਦੀ ਇੱਕ ਸੋਚ ਆਈ ਕਿ ਇਹ ਚੀਜ਼ਾਂ ਤਾਂ ਮੇਰੇ ਲਾਗੇ ਲਾਗੇ ਵਿਖਰੀਆਂ ਪਈਆਂ ਨੇ। ਤੁਸੀਂ ਫੋਰ ਦਾ ਐਗਜ਼ਾਮਪਲ ਤੁਸੀਂ ਗਜ਼ਨਵੀ ਦੀ ਗੱਲ ਕੀਤੀ, ਗਜ਼ਨਵੀ ਦੇ ਬਾਰੇ 'ਚ ਕਿਹਾ ਜਾਂਦਾ ਕਿ ਉਹਨੇ ਆ ਕੇ ਟੈਂਪਲ ਤੋੜ ਤੇ ਨਿਸ ਤੋਂ ਨਬੂਤ ਕਰ ਦਿੱਤੇ। ਮੈਂ ਹਿੰਦੂ ਸ਼ਾਹੀ ਦੇ ਉਹ 19 ਟੈਂਪਲ ਕੱਢ ਕੇ ਦਿਖਾਏ ਆ ਜਿਹੜੇ ਕਿ ਮੁਖਤਲਿਫ ਜਗ੍ਹਾ 'ਤੇ ਬੈਠੇ ਹੋਏ। ਨੰਦਨਾ ਜਿਹੜਾ ਕਿ ਹਿੰਦੂ ਸ਼ਾਹੀ ਦਾ ਕਦੀ ਉਹ ਹੁੰਦਾ ਸੀ ਕੈਪੀਟਲ ਸੀ, ਉੱਥੋਂ ਲੈ ਕੇ ਤੁਸੀਂ ਕਾਫਰਕੋਟ ਤੱਕ ਚਲੇ ਜਾਓ ਜਾਂ ਤੁਸੀਂ ਬੈਲੋਟ ਫੋਰਟ ਜਿਹੜੇ ਮੰਦਿਰ ਹੈ, ਰਾਜਾ ਤਿਲ ਔਰ ਰਾਜਾ ਬਿੱਲ ਜਿਹੜੀ ਕਿ ਲਾਸਟ ਡਾਇਨੈਸਟੀ ਸੀ ਹਿੰਦੂ ਸ਼ਾਹੀ ਦੀ, ਉਹਨਾਂ ਦੇ ਮੁਤਲਕ ਤਮਾਮ ਲੋਕ ਲਿਖਦੇ ਨੇ, ਆਰਟੀਕਲ ਵੀ ਲਿਖਦੇ ਨੇ, ਉਰਦੂ 'ਚ ਵੀ ਆਰਟੀਕਲ ਲਿਖੇ ਜਾਂਦੇ ਨੇ, ਇੰਗਲਿਸ਼ 'ਚ ਵੀ ਆਰਟੀਕਲ ਲਿਖੇ ਜਾ ਰਹੇ ਨੇ। ਜਾ ਵਜਾ ਔਨਲਾਈਨ ਆਖਰ ਲੋਕ ਨਹੀਂ ਪੜ੍ਹਦੇ ਜਾਂ ਦੱਸਿਆ ਨਹੀਂ ਜਾਂਦਾ, ਤਾਂ ਉਹ ਆਰਟੀਕਲ ਕਿੱਥੋਂ ਆ ਗਏ? ਜਾਂ ਮੈਨੂੰ ਕਿੱਦਾਂ ਪਤਾ ਲੱਗ ਗਿਆ ਕਿ ਵੀ ਹਿੰਦੂ ਸ਼ਾਹੀ ਹੈਗੀ ਹੈ? ਆਖਰ ਬੁੱਕਸ ਦੇ ਵਿੱਚ ਮੈਨੂੰ ਮਿਲਿਆ, ਮੇਰੇ ਸਿਲੇਬਸ ਦੇ ਵਿੱਚ ਮਿਲਿਆ ਕਿ ਵੀ ਹਿੰਦੂ ਸ਼ਾਹੀ ਦਾ ਵਜੂਦ ਹੈਗਾ ਸੀ, ਹਿੰਦੂ ਸ਼ਾਹੀ ਦੇ ਇਹ ਰਾਜੇ ਸੀ, ਉਹਨਾਂ ਨੇ ਇੰਨੇ ਟੈਂਪਲ ਬਣਾਏ। ਅੱਜ ਵੀ ਤੁਸੀਂ ਉੱਥੇ ਚਲੇ ਜਾਓ, 9 ਟੈਂਪਲ ਇੱਕ ਜਗ੍ਹਾ 'ਤੇ ਖਲੋਤੇ ਹੋਏ ਨੇ ਜਿਨ੍ਹਾਂ ਦੇ ਬਾਰੇ 'ਚ ਕਿਹਾ ਜਾਂਦਾ ਗਜ਼ਨਵੀ ਨੇ ਸਾਰੇ, ਹਾਂ ਉਹ ਗੋਲਡ ਦੇ ਬੁੱਤ ਸੀਗੇ ਜਿਹੜੇ ਉਹ ਲੈ ਗਏ ਜਾਂ ਤੋੜ ਦਿੱਤੇ, ਲੇਕਿਨ ਟੈਂਪਲ 'ਤੇ ਉੱਥੇ ਖਲੋਤੇ ਨੇ। ਅੱਜ ਵੀ ਲੋਕ ਆਉਂਦੇ ਨੇ ਯਾਤਰਾ ਵਾਸਤੇ ਆਉਂਦੇ ਨੇ, 1700 ਸਾਲ, 1500